مدینے دے درو دیوار ہل گئے، میری سیڑ نانے دے روزے والے پاس دیکھے، بی بی کہ نانا میں ولیاں پونے دو سال دے عمر نبھا کے ایک ہے شکریہ تے ایک ہے شکوا۔ جدم بی بی گل کیتی او سی نبیاں دے سلطان دا روزے تعالی او سی فرمایا او سر میری آلیا دھی شکریہ کہندا ادا کرنا ہے تے شکوا کہندا او سادا او تغیر سادا دا مجمع میری آلیا سیر نے بی بی آ دے تیرے پترا درد نہیں لہدا تو او تیرے امتیا مارے ہے او راج راج کے ہاتھ بن کے آن دے۔ سبحان اللہ، میں بسم اللہ کر میں نوکر جو او تیرے امتیاں مارے ہائے او راج راج کے ہاتھ بن کے آن دی ماں مرشدہ تری ڈاڑی دے زادی کا سامے فرمایا او میرا بادشاہ نہ نائے تہا شکوا میں کو شکریہ ادا کرنا چاہنی ابھی بھی آدھے سا برابر وہاں زندان یو تو پکھیا باد پرواز تے متا بن چادر دے ہے او پڑھ دیو ہوئے تے عباس دے بھین نما۔ میں صدقے تھی پاؤں اتائی میں چھوڑ دے ہوں، ضروری نہیں جو میں لمبی مجلس پڑھا تے کو تھکاوٹ مقصد نہیں، عبادت مقصد ہے۔ دو سال دے عمر نبھا کے میری سین جڑا وطن ولن نا دیگر دا ٹائم مدینے دے باہر مامل رکے میری سین فرمایا میرا غیرت دا بیمار بچڑا اے ساونے والا شہر کہندا ہے امام فرمایا پھوپی اما تیرے نانے محمد دا مدینے، میرے امام فرمایا پھوپی اما تو سن نہیں سنجاتا ہے تھوڑے نانے محمد دا مدینے۔ میرے سین رو رو کے پیا دیا او میرا کنڈیاں ترن والا بچڑا میں تا نانے دے روزے وی ادھ رات کو ویندی جاؤں۔ میں بسم اللہ کروں مرشد جی، میں بسم اللہ کروں حسین دی ماتھوں کو وسطہ رکھے میرے سین کے سجاد مامل بلا۔ اج رات میں نانے دے شہر دے باہر گزرے سا، کل ون کے میں اپنے نانے کو حال دے ساگ سا، نانا تیرا دین بچ گئے میں حسین مرا کے وطن والا ہی ہوں۔ سبحان اللہ، یہ تو حق ہی نہ جی میں سارا دی ہے نکلی۔ میں بسم اللہ کراں ماں سارا دی چادر لٹا کے بھرا پتر بھتیجے نوجوان مرا کے نانا تیرا دین تکمیل تے پہنچا کے میں جین دی وطن والی ہوں۔ میری سینے کے سجاد بشیر کو آخ لگا ونے مدینے ون کے اعلان کر کے آخ لوگو مدینے نے سردار ولین سیاہ لباس مرشدادہ سیاہ علم مدینے والے پاسے ٹر سیدن دا نوکر بزرگ ذاکر کو تسا سنی ہے بزرگ ذاکر پڑھ دے ہیں مدینے دے قریب آئے یہ ایک خجیاں دا ہا جھنڈ چھ یا ست سال دا بچے جرا ایک پیر رکھ دے مطبیہ چین دے آدھے میں شہزادے دے قریب آیا میں کہے بچہ کہن دا انتظار ہی آدھے میں کو اپنے سجنہ دے انتظار ہے آدھے کڑا دا کھڑے ہیں اچھا وین کر کے رو رو کیا دے چاچا میں کو یاد دا کھڑا میں کو پونے دو سال ہو گئے میں کھڑ کے اپنے سجنہ دے انتظار روپیہ کر دا تے شہزادہ باندھا کیوں نے آدھے باواں تے میری وفا وچ فرق آندے میں انہاں دا نوکر ہاں میں اس بی بی دا نوکر ہاں جڑی سارا سارا دین دھپ دے اکبر دے پیراں تے منہ لا کے رو کے آدھے اکبر او ویلے ول سے جدا بھیڑ مر ویسی آ۔ سبحان اللہ، میں بسم اللہ کر میں نوکر ہوں شہزادہ آدھے واپس ول ون ون گھر اطلاع دے مدینے دے سردار ول لے گلی دے پہلا موڑ ولے اعلان کیتا لوگو مدینے دے سردار اجڑ کے وطن تے ول لے رش تے نگاہ پئی اس نا غشتاری ہوئے لوگ تلیاں ملین جدہ افاقہ ہوئے نا وط رش تے ہجوم تے نگاہ پئی اس آدھن کیف حالو کو یار رفیق کتھو لٹنے ہو دنیا دا غریبا رش تے نگاہ پئی اس اکھا نین کو سامن دے بدل پہ وس دین رو رو کے پیا دے میں جے لکھاں بشیر ہو جڑ ونجا نا علی دیاں دیاں دی جتی شام نہ گئی ہوئے۔ سبحان اللہ سبحان اللہ، میں نہ کر جو میں جے لکھاں بشیر جڑ ونجنا علی دی دھی دی جتی شام نہ گئی ہویا۔ اعلان کیتا مرشد زادہ
ਇੱਕ ਟੋਲਾ ਮਹੱਲੇ ਬਣੀ ਹਾਸ਼ਿਮ 'ਚ ਤੁਰਿਆ, ਉੱਥ ਆਏ ਨਿਤਨ ਦਰਦਾਂ ਦੀ ਮਲਕਾ, ਅਕਬਰ ਦੇ ਪੈਰਾਂ 'ਤੇ ਮੂੰਹ ਲਾ ਕੇ ਰੋ ਰੋ ਕੇ ਪਿਆ, ਤਾਂ ਅਕਬਰ ਹੁਣ ਵੱਲ ਆਇਆ ਭੇਣ ਮਰਨ ਵਾਲੀ ਆਈ। ਦਾ ਇਰਾਦਾ ਕੀਤਾ ਜੋ ਮੈਂ ਸੁਗਰਾ ਕੋ ਜਗਾਵਾਂ, ਮੇਰੀ ਸਹਿਣ ਦੇ ਕੋਲ ਲਈ ਮੁੱਦਤ ਦੇ ਧੋੜ ਪਹਿਛਾਣੇ ਤੋਂ ਸਾਫ਼ ਕੀਤੀ, ਰੋ ਰੋ ਕੇ ਪਿਆ ਦੀ ਬੀਬੀ ਜਾਗ ਤੇਰਾ ਅਕਬਰ ਵੱਲ ਆਇਆ। ਅਕਬਰ ਦਾ ਨਾਮ ਹੈ ਇੰਜ ਉੱਠੀ ਹੈ ਜਿਵੇਂ ਪੱਖੀ ਕੋ ਗਜ਼ ਲੱਗਦਾ ਹੈ, ਇੱਥੇ ਨਹੀਂ ਮਦੀਨੇ ਦੇ ਬਾਹਰ ਤੇਰੇ ਸੱਜਣੇ ਨੇ, ਸਾਰੀਆਂ ਗੱਲਾਂ ਤੁਸੀਂ ਸੁਣੀਆਂ ਹੋਈਆਂ। ਦਈਆਂ ਦੇ ਜੁਰਮਟ 'ਚ ਮੇਰੀ ਸਹਿਣ ਨੇ ਤੁਰਨਾ ਸ਼ੁਰੂ ਕੀਤਾ, ਮਦੀਨੇ ਦੇ ਬਾਹਰ ਆਵੇਨ ਇੱਕ ਗਰੀਬ ਮੁਸਾਫਿਰ 'ਤੇ ਦਈ ਦੀ ਨਿਗਾਹ ਪਈ। ਮੇਰੀ ਸਹਿਣ ਆਖਿਆ ਖੈਰ ਤਾਂ ਰੁਕ ਕਿਉਂ ਗਈਆਂ ਹੋ? ਆਦੀ ਬੀਬੀ ਤੂੰ ਹੁਸੈਨ ਬਾਦਸ਼ਾਹ ਦੇ ਧੀ ਹੈ, ਬਹੁਤ ਬੜੀ ਪਰਦਾਦਾਰ ਹੈ, ਤੁਹਾਡੇ ਦਰਵਾਜ਼ੇ ਦਾ ਨੌਕਰ ਦਾ ਨਾਮ ਹੈ ਅੱਬਾਸ। ਰਾਤ ਕੋਈ ਰਾਹਗੀਰ ਮੁਸਾਫਿਰ ਬੈਠੇ ਆਖੇ ਤਾਂ ਮੈਂ ਉਹ ਉਠਾਈਆ ਵਾਂ। ਮੇਰੀ ਸਹਿਣ ਆਖਿਆ ਵਨ ਉਠਾ ਜ਼ਰੂਰ, ਜਿਹੜਾ ਕਿ ਨਾ ਦੇਵੇਂ ਮਤਾ ਮੈਡਾ ਕੋਈ ਲੱਗਦਾ ਹੋਵੇ, ਤੇਰੀ ਮਰਜ਼ੀ ਹੈ ਬਾਬਾ ਤੂੰ ਜਿਵੇਂ ਸੁਣ। ਤਵੱਜੋ ਹੋਸੀ ਮਦਲੇ ਸਾਲੇ ਪਾਸੇ ਤਾਂ ਹੁਸੈਨ ਦੇ ਦਰਦਾਰ ਦੀ ਅੱਖ ਵੱਸੀ, ਪਤਾ ਨਹੀਂ ਕਹਿੰਦੇ ਪਾਸੇ ਨਾਲ ਮੌਲਾ ਸੱਜਾਦ ਰਤ ਬੈਠਾ ਰਹਿੰਦਾ ਹੋਵੇ। ਹੁਸੈਨ ਦੇ ਅਦਾਦਾਰ ਦਾ ਬਹੁਤ ਬੜਾ ਮਕਾਮ ਹੈ, ਰੁਨਾ ਕਰ ਹੁਸੈਨ ਦੇ ਗੁਰਬਤ 'ਤੇ ਸਲਾਮ ਵਾਲਾ ਹੈ। ਇਮਾਮ ਨੇ ਸਲਾਮ ਦਾ ਜਵਾਬ ਦਿੱਤਾ, ਮੁਸਾਫਿਰ ਰਾਗੀਰ ਇਹ ਰਸਤਾ ਛੋੜ, ਤੇਰੇ ਰਾਹ 'ਤੇ ਬਹੁਤ ਬੜੀ ਪਰਦਾਦਾਰ ਪਈ ਆਉਂਦੀ ਹੈ, ਜਿਨ੍ਹਾਂ ਦਾ ਸੂਰਜ ਹਯਾ ਕਰੇ ਤਾਂ ਜਿਨ੍ਹਾਂ ਦਾ ਮਲਾਇਕਾ ਤੂੰ ਵੀ ਪਰਦਾ। ਅੱਲਾ ਗਵਾਏ ਉਸ ਵੇਲੇ ਇਮਾਮ ਦੀ ਅੱਖਾਂ 'ਚੋਂ ਰਤ ਵਹਿ ਪਈ, ਰੋ ਰੋ ਕੇ ਪਿਆ ਦਿਨ ਮੈਂ ਰਤ ਵੀ ਪਰਦੇ ਕੋ ਵਧਾ ਰੋਂਦਾ। ਮੁਸਾਫਿਰ ਗੱਲ ਦਾ ਜਵਾਬ ਦੇ, ਇਹ ਰੱਤ ਅੱਖੀਆਂ 'ਚੋਂ ਤੇ ਪਰਦੇ ਕੋ ਤੇ ਰੁਣਨਾ ਕਿੱਥੇ? ਇਮਾਮ ਫਰਮਾਇਦਨ ਬਾਜ਼ਾਰ, ਬਾਜ਼ਾਰ ਦਾ ਨਾਮ ਹੈ ਦਈ ਦੀ ਢਾਹ ਨਿਕਲ ਗਈ। ਅਦੀ ਅੱਲਾ ਮਾਨ ਕਰ, ਮਰਦ ਬਾਜ਼ਾਰਾਂ 'ਚ ਵਹਿੰਦੇ ਨੇ ਉਹ ਤਾਂ ਖੁਸ਼ ਹੁੰਦੇ ਨੇ, ਤੇ ਤੂੰ ਬਾਜ਼ਾਰ 'ਚ ਰਤ ਰੁਨੈ? ਇਮਾਮ ਫਰਮਾਇਦਨ ਨਰੂਆ, ਜਦੋਂ ਮੈਂ ਬਾਜ਼ਾਰ ਗਿਆ ਮੇਰੀਆਂ ਭੈਣਾਂ ਦੇ ਬੁਰ ਕੇ ਕੋਈ ਨਾ, ਸ਼ਾਮ ਦੀਆਂ ਬਗੈਰ ਤੌਰਦਾ ਪੱਥਰ ਮਾਰ ਗਿਆ, ਦੀਆਂ ਪੱਥਰ ਮਾਰੋ ਆ ਗਈਆਂ ਬਾਗੇ ਦੀਆਂ ਭੈਣਾਂ। ਸੁਬਹਾਨ ਅੱਲਾ, ਸੁਬਹਾਨ ਅੱਲਾ। ਇਮਾਮ ਫਰਮਾਇ ਮੈਂ ਵਾਲਾਂ ਦਾ ਪਰਦਾ ਬਣਾ ਹੀ ਬੈਠਾ, ਆਪਣੀ ਮੁਰਸ਼ਦਾਦੀ ਕੋ ਆ ਗੁਜ਼ਰ ਮੰਨੇ। ਅੱਲਾ ਗਵਾਏ ਦਈ ਵਾਪਸ ਵਲੀ, ਬੀਬੀ ਮੈਂ ਆਖਿਆ ਰਾਤ ਕਿੱਥੇ ਰੁਨੈ? ਆਦਨ ਬਾਜ਼ਾਰ, ਤੇ ਰੋਂਦਾ ਕਿਉਂ ਵੇ? ਅੱਜ ਮੈਂ ਪਰਦੇ ਕੋ ਰਤ ਵਧਾ ਰੋਂਦਾ, ਮੇਰੀ ਸਹਿਣ ਦੀ ਢਾਹ ਨਿਕਲ ਗਈ। ਅਦੀ ਅੱਲਾ ਮਾਨ ਕਰ, ਮਿਜ਼ਾਜ ਮੇਰੇ ਸੱਜਾਦ ਨਾਲ ਰਲਦੇ ਨੇ, ਸ਼ਾਲਾ ਮੇਰੇ ਸੱਜਾਦ ਤੋਂ ਖੈਰ ਹੋਵੇ। ਪਤਾ ਨਾਲੇ ਭਿਰਾ ਕੋਲ ਪਰਦਾ ਕਰਕੇ ਮੇਰੀ ਸਹਿਣ ਮੈਂ ਗੁਜ਼ਰਨ ਲੱਗੇ ਨੇ, ਭਿਰਾ ਦੀ ਭੈਣ ਦੀ ਕੜਤ ਨਿਗਾਹ ਪਈ, ਰੋ ਰੋ ਕੇ ਪਿਆ ਦਿਨ ਸੁਗਰਾ ਕਦਮ ਜਲ ਜਲ ਚਾ, ਜੇ ਕੋ ਤੂੰ ਮਿਲਣ ਪਿਆ ਦੀ ਉਮਤ ਔਖਾ ਜ਼ਿਹਨ ਤੋਂ ਲਹਾਏ। ਲੰਮੇ ਬਿਸਮਿਲਲਾ ਕਰਾਂ, ਧੀਆਂ ਦੇ ਪਰਦੇ ਸਲਾਮਤ ਰਹਿਣ, ਸਾਰੇ ਰੋਣੇ ਕਰੋ ਬਾਬਾ ਹੁਸੈਨ ਦੀ ਗੁਰਬਤ 'ਤੇ, ਪਲਕੋ ਕੇ ਸਾਇਲੋਂ ਪੇ ਅਸ਼ਕੋਂ ਕਾ ਇੱਕ ਹਜੂਮ, ਸ਼ਾਇਦ ਗਮੇ ਹੁਸੈਨ ਕਾ ਮੌਸਮ ਕਰੀਬ ਹੈ। ਮੁਹਰਮ ਦੇ ਆਯਾਮ ਆਵਣ ਵਾਲੇ ਨੂੰ ਰੁਣਾ ਕਰ, ਤਿਆਰੀ ਕਰ ਹੁਸੈਨ ਕੋ ਗੁਰਬਤ 'ਚ ਵਹਿਣ ਕਰਕੇ ਰੋਵਣ ਦੀ। ਮੇਰੀ ਸਹਿਣ ਪਹਿਲਾ ਕਦਮ ਰੱਖਿਆ, ਹਰ ਬੀਬੀ ਦੇ ਚਿਹਰੇ ਦੀ ਜ਼ਿਆਰਤ ਕੀਤੀ, ਬੀਬੀ ਤੁਹਾਡੇ ਕਾਫਲੇ ਦੀ ਸਲਾਰ ਕੌਣ ਹੈ? ਹਰ ਸਹਿਣ ਜਨਾਬ ਸੈਯਦਾ ਦੇ ਸਰ ਤੋਂ ਇਸ਼ਾਰਾ ਕੀਤਾ, ਉਹ ਚਿੱਟੇ ਵਾਲਾ ਰੇ ਮਸੂਰ ਸਾਡੇ ਕਾਫਲੇ ਦੀ ਸਲਾਰ, ਪੋਪੀ ਦੇ ਸਾਹਮਣੇ ਆ ਬੈਠੀਏ, ਸਲਾਮ ਵਾਲਾ ਆ। ਮੇਰੀ ਸਹਿਣ ਨੇ ਸਲਾਮ ਦਾ ਜਵਾਬ ਦਿੱਤਾ, ਰੋ ਰੋ ਕੇ ਪਿਆ ਦਿਆ ਬੀਬੀ, ਕਿੱਥੋਂ ਪਿਆ ਦਿਓ ਮੇਰੇ ਸਹਿਣਾ ਕਸ਼ਾਮ ਤਨਾਲੇ ਅੱਲਾ ਗਾਓ, ਸ਼ਾਮ ਦਾ ਨਾਮ ਆਏ ਅਸਵਰ ਦੇ ਭੈਣ ਨੇ ਸੁਣਾ, ਰੋ ਰੋ ਕੇ ਆ ਦਿਆ ਬੀਬੀ, ਮੇਰਾ ਮੈਲਾ ਲਿਬਾਸ ਨਾ ਦੇ ਮਰਹਬਾ ਮੈਂ ਬਿਸਮਿਲਲਾ ਕਰਾਂ, ਤੇਰਾ ਉਹ ਸਾਇ ਦਾ ਨਾਮ ਆਇਆ ਹੈ ਬੀਬੀਆਂ ਦੇ ਬਛੜਾ, ਮੈਂ ਮੇਰਾ ਸਾਇਆ ਹੈ ਮੈਂ ਸ਼ਾਮ ਚੋਂ ਪਿਆ ਦੀ ਆਵਾਜ਼ ਹੋਈ ਹੈ ਬੀਬੀ ਸ਼ਾਮ ਕਿਉਂ ਗਿਆ ਹੈ ਬੀਬੀਆਂ ਦੇ ਮੈਂ ਕੋਨਾ ਨੇ ਦਿਓ ਮਤ ਕੈਦ ਕਰ ਗਏ ਸ਼ਾਮ ਘਿਰ ਗਿਆ, ਰੋ ਰੋ ਕਿਆ ਦੇ ਬੀਬੀ ਵਾ ਤਨ ਫਿਰਾ ਕੋਈ ਨਾਇਨ ਅੱਲਾ ਗਾ ਬੀਬੀਆਂ ਦੇ ਮੈਂ ਸੋਲਾ ਫਿਰਾ ਹੈਨ ਬੀਬੀਆਂ ਦੇ ਸੋਲਾ ਫਿਰਾ ਰੋ ਰੋ ਕਿਆ ਦਿਆ ਜਦਾ ਮੈਂ ਕਹਿ ਜਣਾ ਥਿਆ ਮੈਂ ਫਿਰਾ ਮਾਰ ਗਿਆ।
ਮਰਹਬਾ ਬਿਸਮਿਲਲਾ ਬਾਬਾ ਮੈਨੂੰ ਕਰ ਅਲੀ ਦੀ ਜਾਇਆ ਤੇਰੇ ਤਰਾਜ਼ੀ ਰਾਵਨ ਅੱਲਾ ਗਵਾ ਅਕਬਰ ਦੇ ਭੈਣ ਤੜਫੀ ਹੈ ਰੋ ਰੋ ਕੇ ਆਦੇ ਪਿਆ ਬੀਬੀ ਕਿਹੜੇ ਪੱਥਰ ਦਿਲ ਲਿਜਾਵੇ ਨੇ ਫਿਰਾ ਮਰਾ ਕੇ ਜੀਂਦੇ ਤਵਦੀ ਹੈ ਉਸ ਵੇਲੇ ਅਕਬਰ ਦੀ ਮਾਂ ਦਾ ਵੇਣ ਆਇਆ ਹੈ ਕਲਮਾ ਹੋਣ ਕਿਆ ਦੇ ਮੇਰੀ ਧੀ ਤੂੰ ਦੱਸਾ ਤੂੰ ਕਿਹੜੀ ਆਸ ਜਿੰਦੀ ਹੈ ਤੇਰਾ ਜੋ ਚਾਲੀ ਦਰਵਾਜ਼ਾ ਬੰਦ ਹੈ ਤੇਰਾ ਚਾਲੀ ਦਰਵਾਜ਼ਾ ਦਾ ਨਾਮ ਆਇਆ ਹੈ ਬੇਬੇ ਦਾ ਵੇਣ ਬੁਲੰਦ ਹੋਇਆ ਹੈ ਰੋ ਰੋ ਕਿਆ ਦੇ ਮੈਂ ਜਾ ਇੱਕ ਫਿਰਾ ਜਿਹਦਾ ਨਾਮ ਅਕਬਰ ਅਕਬਰ ਦੀਆਂ ਉਸ ਜਿਹਦੇ ਅਕਬਰ ਦਾ ਨਾਮ ਆਇਆ ਬੜੇ ਸਾਇਆ ਦਾ ਮੋਹ ਕਰ ਬਲਾ ਉਹਦੇ ਪਾਸੇ ਫਿਰ ਗਈ ਆਇਆ ਅਕਲ ਮਾਰ ਕਿਆ ਦੀ ਅਕਬਰ ਵੱਲ ਭੈਣ ਮਿਲਾੜੀ ਆਈ ਸੁਭਾਨ ਅੱਲਾ ਆਖਰੀ ਵੈਣ ਜ਼ਬਰਦਸਤ ਕੋਈ ਨਾ ਮੈਂ ਘੁਮੌਲਾ ਦੇ ਜ਼ਾਦੀ ਕਸਮ ਫੋਪੀ ਕਲੋਠੀਆ ਉੱਥਾ ਆਈਏ ਤਮਾ ਰਬਾਬ ਧੁਪ ਤੇ ਮੈਂ ਰੋਂਦੀ ਪਈਆਸ ਆਜੇ ਬੀਬੀ ਤੇਰਾ ਕੌਣ ਮਾਰਾ ਹੈ ਤੁਸਾਂ ਕਿਉਂ ਰੋਂਦੇ ਹੋ ਬੀਬੀ ਆਜੇ ਮੈਂ ਸ਼ਾਮ ਰੋਨੀ ਆ ਮੈਂ ਕਰਬਲਾ ਰੋਨੀ ਆ ਵਤ ਮੈਂ ਮਦੀਨੇ ਪੈ ਰੋਨੀ ਆ ਮੈਂ ਜੇ ਕੋ ਮਿਲਣੀ ਆ ਮੈਂ ਕੋ ਪਹਿਚਾਣਾ ਨੈਸ ਮੈਂ ਕੋ ਮੌਲਾ ਦੇ ਜ਼ਾਦੀ ਕਸਾ ਮੈਂ ਮੇਰੇ ਸਾਇਣ ਨੇ ਦਾਈ ਦਾ ਮੋਢਾ ਹਿਲਾਇਆ ਆ ਅਕਲ ਮਾਰ ਗਿਆ ਦੇ ਦਾਈ ਅੰਮਾ ਵਾਹ ਜਲੋ ਸਾਰੇ ਸਜਣ ਦਾ ਇਹ ਕਹਿ ਅੱਲਾ ਦੇ ਤਰਾਵਲ ਤੇ ਹੈ ਵਤਨ ਵਾਲੇ ਅੱਲਾ ਗਵਾ ਹੋਏ ਮੇਰੇ ਸਾਇਣ ਖਿਆਲ ਤੋਂ ਮੇਰਾ ਪਹਿਲਾ ਕਦਮ ਰੱਖਾ ਆ ਅੱਬਾ ਕਰੇ ਮਾਉ ਦੌੜਦਾ ਹੋਇਆ ਬਾਬੇ ਦੇ ਢੋਲ ਜਾ ਬੈਠਾ ਰੋ ਰੋ ਕੇ ਪਿਆਰੇ ਬਾਬਾ ਫੁੱਫੇ ਖਾਲੇ ਵਾਲੇ ਵੈਦੀ ਆਖੋ ਤਾਂ ਮੈਂ ਫੁੱਫੇ ਕਰੋ ਕੇ ਲਾ ਪਤਾ ਨਾ ਅੱਲਾ ਗਾ ਹੋਏ ਮੇਰੇ ਮਾਉ ਦੌੜਦਾ ਮੈਂ ਸੁਰਫ ਹਵਾ ਤੁਰਦੀ ਆਉਂਦੀਆਂ ਮਾਇਆ ਦਾ ਰਾਉ ਲਾ ਨਾ ਕਰਬਲਾ ਹਾਲ ਸ਼ਾਮਾ ਮਦੀਨਾ ਹਾਉ ਦੇ ਕਬਰ ਦੇ ਭੈਣ ਦਾ ਦਾਮਾ ਦਾ ਜਰਾ ਦਾਮਨ ਕੋ ਛਿਕੀ ਆਈਏ ਮੇਰੇ ਸ਼ਾਇਰ ਦਾ ਵੇਣ ਬੁਲੰਦ ਹੋਇਆ ਹੈ ਅਕਲ ਮਾਰ ਕਿਆ ਦੇ ਮੇਰਾ ਦਾਮਨ ਸ਼ੋਣ ਮੈਂ ਅੱਬਾ ਫਤੇ ਫਤੇ ਦਿਆ ਜਵਾਨਾ ਜਨਾ ਅੱਬਾ ਸਨਾਮ ਆਇਆ ਹੈ ਅੱਬਾ ਕਰੇ ਮਾਉ ਦਾਮਨ ਛੋੜਾ ਹੈ ਅਜੀ ਕਿਆ ਨੇ ਗਿਆ ਦਵਾਨ ਕਿਆ ਦੇ ਫੁੱਫੇ ਅੰਮਾ ਮੈਂ ਕੋ ਸਰਾਲ ਮੈਂ ਤਰ ਸਜਾ ਦਬਾ ਗਿਰਾ ਸਫਾਇਆ ਰੋ ਰੋ ਕੇ ਪਿਆ ਦਰਬਾਰੀ ਅਕਬਰ ਕਮਾਰ ਤਰੋ ਲਗਿਆ ਹੈ ਤੇ ਮੈਂ ਨਾ ਠੀਕ ਚਮਾ ਅਨਤਬਾ ਅੱਬਾ ਦਾ ਖਲਾ